असी उन्होंने स्वागत वास्ते खलोते हैं, सानू उन्होंने सिर ते इन्ना माण आ भी अं जित के मुड़ा घर हर के नहीं मुड़ा चाहे साड़ियाँ लाशा होनगियां। ये बहुत वड्डी गल आ, वड्डी इतिहासिक गल आ जिहड़ी 120 साल बाद फिर पंजाबियों की हुई है। एक पासे 100 बंदा खलोता वे दो ही बड़े हुंदे सिंह, जे 125,000 ना गुरु साडे ने एक लड़ाया तो अं की गल 100 ना एक नहीं लड़ सकते। किसानां दे अंदोलन खत्म होने तो बाद दिल्ली तो किसान जिहड़े अपने कूच कर चुके ने अते पंजाब वाल अपनी रवानगी पा के ने तरन तारण लागे पहुँचने की तैयारी करते पे ने। लोग किसानों का स्वागत करने लई ढोल ढमके नाल सेहरे नाल वाजा गज नाल अज किसान आगू जिहड़े टोल प्लाजे जिथे जिथे इन्हां जगह मिली सी पहुँचेंगे अते उन्हां स्वागत किया जाऊगा। साडे नाल इस वेले किसान आगू मौजूद ने, गलबात करांगे। सर की कहना चाहोगे जिहड़ा किसानां जिहड़ा अंदोलन जिहड़ा इह जितिया फतेह कीता वा? ये जिहड़ा अंदोलन फतेह कीता जी, ये बहुत वड्डी खुशी की गल आ, खुशी प्राप्त आ सानू इस गल की पंजाब वास्ते। बाकी साडे आगू आ रहे आ कमलप्रीत सिंह पन्नू साहब आ, असी उन्होंने स्वागत वास्ते खलोते हैं, सानू उन्होंने सिर ते इन्ना माण आ भी सानू जिन्ना कह नहीं सकते। उन्होंने इस गल का दावा किया भी अं जित के मुड़ा घर आ हर के नहीं मुड़ा चाहे साड़ियाँ लाशा होनगियां। वो आपके वजन से पूरे आ, वो अज आ रहे पिंड अं उन्होंने स्वागत करने वास्ते खड़े हैं सारे। बाकी जिहड़ी जित वा ये बहुत वड्डी गल आ, वड्डी इतिहासिक गल आ जिहड़ी 120 साल बाद फिर पंजाबियों की हुई आ। सानू माण आ 100 साल फिर अं गांह ते पै गए पंजाबी, ते गांह जदों कोई इहो जिहा टाइम आऊगा अं फिर नित्तर के मैदान च आवांगे, साडी आने वाली नसल आउणगी इस तरह ही आउणगियां। इन्हां चीज़ां नूं वेख के जिहड़े लोग कहते भाई भी पंजाबी सिर्फ 2% जिहड़ी हैगे सिख हैगे आ, लेकिन अज सिखां ने जिहड़ा दिल्ली उपर भी झंडा लड़ाया अपना, किड्डी वड्डी जित की कहना चाहोगे जी? उह ते जागदियां जमीरां वाले ते एक पासे 100 बंदा खलोता वे ते दो ही बड़े हुंदे सिंह, जे 125,000 ना गुरु साडे ने एक लड़ाया तो अं की गल 100 ना एक नहीं लड़ सकते। ये तो गल ही कुछ नहीं गी, वो 125,000 ना एक लड़िया ही, अं 100 ना एक ही लड़ सकते हैं, अं तो फिर भी 2 हाँ हूँ भी साड़ी चढ़ती कला गुरु की। सर की नाम अपना जी? मेरा नाम दविंदर सिंह बिटू, पिंड दविंदर जी की कहना चाहोगे जिहड़ा कहिंदे सी भी जिहड़ा मोदी दे किले च धौं जिहड़ा किला अड़िया पिया वा सरिया फसिया पिया नहीं निकलना, लेकिन अज किसानां ने पंजाबियां ने किला कढ़ के धौं नूं वल पा के ते अपने जिहड़े हक जिहड़े लै के आउंदे, की कहना चाहोगे? मैं सब तो पहलां संयुक्त मोर्चे का जिहड़ा तहि दिलों धन्नवाद करदा वां, जिहड़ी भी संगत उत्थे भावें एक दिन गई आ ते कई दिन नूं साल साल हो गया, मैं जिन्ने भी उत्थे हाजरी लवाई आ मैं सारिआं दा तहि दिलों साडी पार्टी जिहड़ी आ किसान संघर्ष कमेटी पंजाब सरदार कमलप्रीत सिंह जी पन्नू पंजाब प्रधान असी सारी आपकी समुची टीम वालों उन्हों का धन्नवाद करते हैं। नंबर 2 गल आ कि तुसीं जिहड़ी सवाल किया मोदी साहब का, मोदी साहब ने जो ये मतलब कि 7 साल हो गए इनू दिल्ली कुर्सी से बैठे नूं, ये जिन्हें भी काम करी गया GST दी नोटबंदी जिन्हें भी किए इनू कोई पुछण वाला नहीं हैगा, जिस तरह वो 370 धारा दी इनू एडा हंकारिया गया हैगा भी जिहड़ी ये चोण भी जिहड़ी सी आपदी इंडिया दी छड के अमेरिका दे विच जाके करता सीगा क्योंकि इहदी छवी इन्नी उच्ची हो गई सीगी, इनू कहा मैं जो भी कहता वो मतलब कि सच आ जो मैं मर्जी पब्लिक को दबा ला, पर यह जिहड़े पंजाब दे लोक अणखी आ योधे आ इन्होंने जिहड़ा उहदी धौण च किला अड़िया ही ना वो एक साल के विच दा ए पट के परे मारिया, मोदी नूं माफ़ी भी मंगनी पई खीरी किसानां दे गाड़ी मतलब कि फरियाद करके सारा कुछ करके इहनूं मनना पिया। ये जिहड़ा संयुक्त मोर्चा वा उहदी अगवाई दे हेठ सारा कमलप्रीत सिंह पन्नू विच उहदे नाल मैंबर सीगे, साडा तरन तारण जिला विच बहुत ही जिहड़े लोक शहीद भी होए आ ते कुर्बानियां दित्तियां आपदियां, ते मैं फिर तहि दिल तों कमलप्रीत सिंह पन्नू जी दा धन्नवाद करदा वां। ये तरन तारण जिले की अगवाई नहीं पूरे माझे की अगवाई भी करते हैं कमलप्रीत सिंह जी पन्नू, उन्होंने इतने आने से 15 मिनटों के जो आ जाना वा ये सारी जिनी साडी टीम आ उन्हां दी जिहड़ा मतलब कि स्वागत वास्ते खड़ी है जी। बाकी तुहाडा कोई सवाल होवे तुसीं कर सकदे जी। रविंदर जी जिहड़ा आपां किसानां ने एक पिंडा पिंडा च बोर्ड लगाए गए थे भी जिन्ना चिर साडा संघर्ष चलता पिया वा किसी भी सियासी पार्टी नूं अं पिंड च नहीं बनता वा, की हुण जिहड़ा क्योंकि चोणां भी लग गई आ जिहड़ी 2022 इलैक्शन लग गई अज की आण वाली आ, की हुण उह सियासी पार्टियां नूं पिंड च वंड दित्ता जाएगा कि अजे भी बाइकाट इहनां दा? ये जिहड़ा इहदे ते भी जिहड़ा विचार आ संयुक्त मोर्चा वैसे करे तां वधिया वा, पर जिहड़ा जिस तरह इहनां ने कहा सीगा भी अहीं जिहड़ी इलैक्शन आ इहदे बारे सोचांगे, असीं तां संयुक्त मोर्चे दे नाल आ कमलप्रीत सिंह पन्नू दे साहब दे नाल आ, तो जिस तरह वो कहेंगे भी जे आप टीम बनानी आप लड़ना चाहिए तो नाल सहमत हाँ, जो आखे नहीं भी आपका खुल के वोटा पाओ फिर वोटा तो अभी पाया पार्टियां 3-4 कोई भी होटा तो पाया ही पाया वा, डोडी कोई पार्टियां ये संयुक्त मोर्चे के डोडी पार्टियां ने जुड़े आम वाले भी आ कांग्रेस वाले अकाली दल वाले भी है सारे है, पर जो संयुक्त मोर्चा सानू जिस तरह पन्नू साहब आ गए इन्हों बह के अं विचार करा उस चीज़ में की आँदे।
ਅਸੀਂ ਯੂਨੀਅਨ ਦੇ ਨਾਲ ਹਾਂ। ਆਮ ਲੋਕਾਂ 'ਚ ਇਹ ਬੜੀ ਚੱਲਦੀ ਪਈ ਆ ਵੀ ਜਿਹੜਾ ਟੋਲ ਪਲਾਜ਼ੇ ਆਪਾਂ ਬੰਦ ਕਰਵਾਏ ਸੀ ਸਰਕਾਰ ਨੂੰ, ਇਹ ਅਣਅਧਿਕਾਰ ਤੌਰ 'ਤੇ ਨਜਾਇਜ਼ ਆ। ਕੀ ਹੁਣ ਜਿਹੜੀ ਜਥੇਬੰਦੀਆਂ ਵਾ ਇਹ ਟੋਲ ਪਲਾਜ਼ੇ ਮੁਕੰਮਲ ਤੌਰ 'ਤੇ ਬੰਦ ਰੱਖਣਗੀਆਂ ਜਾਂ ਇਹਨੂੰ ਖੁੱਲ੍ਹਣ ਦੀ ਆਗਿਆ ਦਿੱਤੀ ਜਾਊਗੀ? ਨਹੀਂ, ਜਿਹੜੀ ਇਹ ਚੀਜ਼ ਹੈ, ਸਾਨੂੰ ਕੋਈ ਚਾਅ ਨਹੀਂ ਸੀਗਾ ਵੀ ਅਸੀਂ ਟੋਲ ਪਲਾਜ਼ੇ ਬੰਦ ਕਰਨੇ ਆ ਜਾਂ ਸਾਡਾ ਗੌਰਮੈਂਟ ਨਾਲ ਕੋਈ ਵੈਰ ਹੈ, ਅਤੇ ਸਿਰਫ ਸਾਨੂੰ ਨਾ ਤੰਗ ਹੀ ਇੰਨਾ ਜ਼ਿਆਦਾ ਕਰਤਾ ਗਿਆ, ਸਾਡੀਆਂ ਜ਼ਮੀਨਾਂ ਵਿਕ ਜਾਣੀਆਂ ਸੀਗੀਆਂ, ਸਾਨੂੰ ਸਾਡਾ ਬਿਹਾਰ ਵਾਲਾ ਹਾਲ ਹੋ ਜਾਣਾ ਸੀਗਾ। ਅਸੀਂ ਤੰਗ ਹੋ ਕੇ ਰੋਡਾਂ 'ਤੇ ਆਏ ਹਾਂ, ਸਾਰੇ ਆ ਸਰਪੰਚ ਖੜ੍ਹੇ ਆ, ਪਿੰਡਾਂ ਦੇ ਵੱਡੇ ਵੱਡੇ ਮੋਹਤਬਾਰ ਖੜ੍ਹੇ, ਸਾਡਾ ਜੀ ਥੋੜ੍ਹੀ ਕਰਦਾ ਸੜਕਾਂ 'ਚ, ਸੜਕਾਂ 'ਤੇ ਬਹਿਣ ਵਾਸਤੇ ਜਾਂ ਦਿੱਲੀ ਜਾ ਕੇ ਤੰਬੂਆਂ ਦੇ ਵਿੱਚ ਬਹਿਣ ਵਾਸਤੇ ਸਾਨੂੰ ਮਜਬੂਰ ਕੀਤਾ ਗਿਆ। ਸਾਡਾ ਕੋਈ ਗੌਰਮੈਂਟ ਨਾਲ ਭਾਵੇਂ ਪੰਜਾਬ ਦੀ ਆ ਭਾਵੇਂ ਉਹ ਸੈਂਟਰ ਦੀ ਆ, ਉਹਦੇ ਨਾਲ ਸਾਡਾ ਕੋਈ ਵੈਰ ਨਹੀਂ ਸੀਗਾ, ਉਹਨਾਂ ਸਾਨੂੰ ਇੰਨਾ ਮਤਲਬ ਕਿ ਸਾਡਾ ਜੀਣਾ ਦੁੱਬਰ ਕਰਤਾ ਸੀਗਾ, ਸਾਨੂੰ ਫਿਰ ਬਾਹਰ ਨਿਕਲਣਾ ਪਿਆ। ਹੁਣ ਜਿਸ ਤਰ੍ਹਾਂ ਕੈਪਟਨ ਨੇ ਕਿਹਾ ਸੀਗਾ ਵੀ ਇਹ ਤੁਹਾਡਾ ਕਰਜ਼ਾ ਮਾਫ਼ ਕਰ ਦੂੰਗਾ, ਕਿਸਾਨ ਚੰਗੀਆਂ ਆਪਣੀਆਂ ਆਪਦੀਆਂ ਲਿਮਟਾਂ ਭਰਦੇ ਸੀਗੇ ਅਤੇ ਸਾਰਾ ਸਰਕਲ ਚੱਲਦਾ ਸੀਗਾ, ਇਹਦੇ ਵਾਅਦੇ ਕਹਿਣ ਦੇ ਨਾਲ ਲੋਕਾਂ ਨੇ ਲਿਮਟਾਂ ਬੰਦ ਕਰਤੀਆਂ ਸਾਰਾ ਕੁਛ, ਉਹ ਪੈਸੇ ਦੁੱਗਣੇ ਮਾਰ ਮਾਰ ਸੜਕ 'ਤੇ ਚੜ੍ਹ ਗਏ, ਅਤੇ ਉਹ ਸਾਰੇ ਉਹ ਵੀ ਇਸ ਸਰਕਾਰ ਨੂੰ ਸੁੱਟਣਾ ਚਾਹੀਦਾ ਵੀ ਅਸੀਂ ਕੀ ਕਰਦੇ ਹਾਂ, ਲਾਰੇ ਦੇ ਬੜੇ ਬੜੇ ਲਾਈ ਜਾਂਦੇ। ਮੋਦੀ ਨੇ 15 ਲੱਖ ਦਾ ਕਿਹਾ ਸੀਗਾ ਜੇ ਉਹ ਸੰਯੁਕਤ ਮੋਰਚੇ ਸਿਰਫ ਇਹੀ ਲੜਿਆ, ਜੇ ਕਿਤੇ ਉੱਧਰ ਨੂੰ ਵੀ ਸਾਡਾ ਪਲਾਨ ਬਣਿਆ ਇਹ ਸੰਯੁਕਤ ਮੋਰਚੇ ਦਾ, ਕਿਉਂ ਤੁਸੀਂ ਵਾਅਦੇ ਕਰਦੇ ਜੇ? ਹੁਣ ਜਾਂ ਤਾਂ ਵਾਅਦੇ ਜਿਹੜੇ ਕਰਨੇ ਤੁਸੀਂ ਪੂਰੇ ਕਰੋ, ਜੇ ਤੁਸੀਂ ਵਾਅਦੇ ਹੁਣ ਜਿਹੜੇ ਕਰਨੇ ਆ ਇਹ ਤੋਂ ਲੋਕ ਜਾਗ ਪਏ ਆ, ਇਹ ਤੁਹਾਨੂੰ ਇਹਦਾ ਹਿਸਾਬ ਕਿਤਾਬ ਦੇਣਾ ਪਊਗਾ। ਸੰਯੁਕਤ ਮੋਰਚਾ ਜਿਹੜਾ ਵਾ ਇਹ ਐਂ ਡੜਿਆ ਰਹੂਗਾ ਮੇਰੇ ਦਿਮਾਗ ਨਾਲ, ਤਾਂ ਇਹ ਜਿਹੜੀ ਗਵਾਈ ਜਿੰਨੇ ਆਪਣੇ 32 ਕਰਦੇ ਆ, ਜਿੰਨੇ ਆ ਇੰਡੀਆ ਦੇ ਆ, ਇਹ ਸਾਰੇ ਐਂ ਇਕੱਠੇ ਰਹਿਣ, ਅਤੇ ਜਿਹੜੇ ਇਹ ਝੂਠੇ ਪ੍ਰਚਾਰ ਕਰਦੇ ਆ, ਝੂਠੇ ਵਾਅਦੇ ਕਰਦੇ ਆ, ਇਹ ਸੁਧਰ ਸਕਦੇ ਆ। ਅੱਜ ਕਿਸਾਨ ਜਥੇਬੰਦੀ ਵੀ ਇੱਕ ਬਿਆਨ ਆਇਆ ਵੀ ਜਿਹੜੇ ਪੰਜਾਬ ਸਰਕਾਰ ਨੇ ਜਿਹੜੇ ਐਲਾਨ ਕੀਤੇ ਸੀ ਵੀ ਜਿਹੜੇ ਕਿਸਾਨਾਂ ਕਰਜ਼ੇ ਮਾਫ਼ ਕਰਦੇ ਉਹਦੇ ਬਾਰੇ ਅੰਦੋਲਨ ਸ਼ੁਰੂ ਕਰਨ ਲੱਗੇ ਆ, ਕੀ ਪਲਾਨਿੰਗ ਉਹਦੀ ਕੋਈ ਹੋਈ ਆ ਕਿ ਜਾਂ ਜੇ ਐਲਾਨ ਹੀ ਆ? ਇਹ ਜੀ ਮੈਂ ਤਾਂ ਛੋਟਾ ਵਰਕਰ ਹਾਂ ਇਸ ਚੀਜ਼ ਵਾਸਤੇ, ਜੋ ਉਹਨਾਂ ਨੇ ਵਾਅਦਾ ਕੀਤਾ ਸੀਗਾ ਉਹ ਤਾਂ ਮੈਂ ਪਹਿਲਾਂ ਵੀ ਇਹ ਗੱਲ ਕਹਿ ਚੁੱਕਾ, ਜਿਹੜੀਆਂ ਲਿਮਟਾਂ ਸਾਡੀਆਂ ਉਹ ਡਬਲ ਹੋ ਗਈਆਂ ਵਾ, ਅਤੇ ਇਹ ਜਿਹੜਾ ਵਾ ਕਿਉਂ ਉਹਨਾਂ ਵਾਅਦੇ ਕੀਤੇ, ਕਿਉਂ ਸਾਡਾ ਜਿਹੜਾ ਸਿਸਟਮ ਸਾਰਾ ਖਰਾਬ ਕੀਤਾ, ਇਹਦੇ ਵਾਸਤੇ ਲੜਨਾ ਚਾਹੀਦਾ ਵਾ? ਮੈਂ ਤਾਂ ਇਹਦੇ ਨਾਲ ਹੱਕ ਦੇ ਵਿੱਚ ਹਾਂ, ਕਿਉਂ ਦਿਨ 2-4 ਦਿਨ ਜਿਹੜੇ 10 ਦਿਨ ਰੈਸਟ ਕਰਕੇ ਆਪਦੀ ਕਿਸਾਨ ਇਹ ਤਿਆਰੀ ਕਰਨ, ਲੜਨਾ ਚਾਹੀਦਾ ਵਾ ਇਹਦੇ ਵਾਸਤੇ, ਕਿਉਂ ਇਹਨਾਂ ਨੇ ਝੂਠੇ ਵਾਅਦੇ ਕੀਤੇ, ਕਿਉਂ ਸਾਡਾ ਸਿਸਟਮ ਸਾਰਾ ਖਰਾਬ ਕੀਤਾ ਇਹਨਾਂ ਨੇ? ਅੱਜ ਜਿਹੜੇ ਹੁਣ ਕਿਸਾਨ ਫਤਿਹ ਕਰਕੇ ਵਾਪਸ ਆ ਰਹੇ ਆ, ਕੀ ਤਿਆਰੀਆਂ ਕੀਤੀ ਗਈ ਇਹਨਾਂ ਇਹਨਾਂ ਵਾਸਤੇ? ਜੀ ਹਾਰ ਲੈ ਕੇ ਆਏ ਆ ਸਾਰਾ ਕੁਛ, ਮਤਲਬ ਕਿ ਸਾਨੂੰ ਇੰਨੀ ਖੁਸ਼ੀ ਵੀ ਇੰਨੀ ਜ਼ਿਆਦਾ, ਤੁਹਾਨੂੰ ਦੱਸ ਨਹੀਂ ਸਕਦੇ ਕਿਹੜੇ ਤਰੀਕੇ ਨਾਲ ਅਸੀਂ ਕਰਨਾ, ਨੋਟਾਂ ਦੇ ਹਾਰ ਆ, ਦੂਜੇ ਹਾਰ ਆ, ਸਰੋਪੇ ਆ, ਗਾੜੀ ਚਾਹ ਪਾਣੀ ਦਾ ਪ੍ਰਬੰਧ ਸਾਰਾ ਕੁਛ, ਤੁਹਾਨੂੰ ਵੈਸੇ ਖੁਸ਼ੀ ਯਾਰ ਸਾਡੇ ਕੋਲ ਕਰਨ ਵਾਸਤੇ ਕੋਈ ਲੱਭ ਜੀ ਨਹੀਂ ਹੈਗਾ ਜੀ ਇਹਨਾਂ ਦੀ। ਹਾਂਜੀ ਫੁੱਲ ਵੀ ਲਿਆਉਂਦੇ ਆ ਜੀ ਸਾਰਾ ਕੁਛ, ਤਾਂ ਤੁਸੀਂ ਵੇਖ ਸਕਦੇ ਹੋ ਮੇਰੇ ਮਗਰ ਜੀ। ਇਹ ਦੇਖੋ ਅਸੀਂ ਵਿਖਾਉਂਦੇ ਆਪਣੇ ਦਰਸ਼ਕਾਂ ਨੂੰ ਵੀ ਜਿਹੜੇ ਕਿਸਾਨ ਜਿਹੜੇ ਫਤਿਹ ਕਰਕੇ ਅੰਦੋਲਨ ਕਰਕੇ ਆ ਰਹੇ ਉਹਨਾਂ ਵਾਸਤੇ ਕਿਸਾਨ ਆਗੂਆਂ ਵੱਲੋਂ ਇੰਨੀ ਖੁਸ਼ੀ ਆ ਵੀ ਉਹਨਾਂ ਵਾਸਤੇ ਸਿਹਰੇ ਢੋਲ ਢਮੱਕੇ ਅਤੇ ਵਾਜੇ ਗਾਜੇ ਨਾਲ ਸਵਾਗਤ ਕੀਤਾ ਜਾ ਰਿਹਾ ਵਾ, ਤਾਂ ਜੋ ਜਿਹੜੇ ਮਿਸ਼ਨ ਫਤਿਹ ਕੀਤਾ ਸੀ ਉਹਨੂੰ ਅਸੀਂ ਭਰਪੂਰ ਹੁੰਗਾਰਾ ਮਿਲੇ। ਕਿਸਾਨਾਂ ਵੱਲ 'ਚ ਇੰਨਾ ਕੁ ਖੁਸ਼ੀ ਆ, ਇੰਨਾ ਕੁ ਜੋਸ਼ ਖਰੋਸ਼ ਆ ਵੀ ਆਪਣੇ ਜਿਹੜੇ ਮਹਿਬੂਬ ਜਿਹੜੇ ਕਿਸਾਨ ਜਿਹੜੇ ਆ ਜਿਹੜੇ ਆਗੂ ਆ ਉਹਨਾਂ ਵਾਲਾ ਸਵਾਗਤ ਕਰਨ ਪੂਰੀਆਂ ਤਿਆਰੀਆਂ ਕੀਤੀਆਂ ਨੇ। ਕਿਤੇ ਪਹੁੰਚੇ ਸਵਾਗਤ ਕੀਤਾ ਜਾ ਰਿਹਾ ਜੀ, ਅਸੀਂ ਇਹ ਚਾਹੁੰਦੇ ਹਾਂ ਜੀ, ਅਸੀਂ ਆਪਦੇ ਜਿਹੜੇ ਮੋਰਚੇ ਬਾਰੇ ਗਏ ਹਾਂ, ਆਪ ਇਸੋ ਸੋਚ ਕੇ ਗਏ ਹਾਂ ਵੀ ਚਾਹੇ ਮੋਰਚਾ ਜਿੱਤ ਕੇ ਆਵਾਂਗੇ ਚਾਹੇ ਉੱਥੇ ਸ਼ਹੀਦ ਹੋ ਜਾਵਾਂਗੇ। ਬੜਾ ਲੰਮਾ ਸੰਘਰਸ਼ ਚੱਲਿਆ ਵਾ ਜਿਹੜਾ ਮੋਦੀ ਨੂੰ ਆਪਾਂ ਜਿਹੜਾ ਕਿਹਦੀ ਕਿਹੜੇ ਨੇ ਮੋਟ ਵਾਪਸ ਨਹੀਂ ਕੀਤਾ ਸੀ, ਲੇਕਿਨ ਆਪਾਂ ਉਹਨੂੰ ਗੋਝੇ ਟਕਾ ਦਿਆ, ਕੀ ਕਰਾਂ? ਸਾਲ ਭਰ ਰਹੇ ਉੱਥੇ, ਸਾਲ ਭਰ ਅਸੀਂ ਨਹੀਂ ਆਏ ਪਿੰਡ, ਇਹੋ ਸੋਚਿਆ ਵੀ ਇਹ ਅਸੀਂ ਜਿੱਤ ਕੇ ਜਾਵਾਂਗੇ। ਹਾਂਜੀ, ਅੱਜ ਫਿਰ ਦੀਵਾਲੀ ਵਾਲਾ ਮਾਹੌਲ ਤਾਂ ਬਣੇਗਾ। ਹਾਂਜੀ, ਦੀਵਾਲੀ ਵਾਲਾ ਤਿਉਹਾਰ ਬਣੇਗਾ ਇੱਥੇ। ਹਾਂਜੀ ਹਾਂਜੀ, ਬਹੁਤ ਜ਼ਿਆਦਾ ਜੀ, ਜਿਉਂ ਅਸੀਂ ਉੱਥੋਂ ਤੁਰੇ ਹਾਂ ਦਿੱਲੀਓ, ਹਰਿਆਣੇ ਵਾਲਿਆਂ ਨੇ ਸਾਡਾ ਇੰਨਾ ਸਵਾਗਤ ਕੀਤਾ, ਇਤਨਾ ਸਾਡੇ 4 ਘੰਟੇ ਲਾ ਕੇ ਉੱਥੇ। ਹਾਂਜੀ, ਬਹੁਤ ਦੁਨੀਆਂ ਨੂੰ ਖੁਸ਼ੀ ਹੋਈ ਹੈ ਇਸ ਗੱਲ ਦੀ, ਇਹੋ ਵੱਡੀ ਖੁਸ਼ੀ ਹੋਰ ਕਿਹੜੀ ਸਾਨੂੰ ਹੋ ਸਕਦੀ ਹੈ? ਇੱਕ ਰਾਜੇ ਨੂੰ ਛੱਡ ਕੇ ਆਏ ਹਾਂ, ਬੜੀ ਵੱਡੀ ਖੁਸ਼ੀ ਆ ਜੀ, ਬੜੀ ਵੱਡੀ ਖੁਸ਼ੀ ਆ ਜਿਹੜਾ ਜਿੱਤ ਕੇ ਆਪਾਂ ਪ੍ਰਾਪਤ ਕਰਕੇ ਪੰਜਾਬ ਪਹੁੰਚੇ ਹਾਂ। ਲੋਹੜੀ ਦਾ ਤਿਉਹਾਰ ਬੜਾ ਜਲਦੀ ਆ ਰਿਹਾ ਵਾ, ਕੀ ਕਹਿਣਾ? ਹਾਂਜੀ, ਇਹ ਜਿਹੜਾ ਤਿਉਹਾਰ ਲੋਹੜੀ ਦਾ, ਇਹ ਵੇਖੋ ਜੀ, ਗੁਰੂਆਂ ਨੇ ਪਹਿਲਾਂ ਸੁਣਿਆ ਜੇ ਆਪਾਂ ਮਨਾਉਣਾ ਹੀ ਮਨਾਉਣਾ, ਹਰ ਗੱਲ ਕਰਨੀ ਆ। ਹਾਂਜੀ, ਇਹ ਬਹੁਤ ਬਹੁਤ ਸਾਨੂੰ ਖੁਸ਼ੀ ਹੋਈ ਆ, ਜਿਹੜਾ ਅਸੀਂ ਇੱਕ ਸਰਕਾਰ ਨੇ ਜੋ ਕੀਤਾ ਸੀ ਸਾਡੇ ਨਾਲ, ਜ਼ੁਲਮ ਕੀਤਾ ਸੀ ਸਾਡੇ ਨਾਲ। ਹਾਂਜੀ, ਅਸੀਂ ਆਪਦਾ ਸਿਰ ਸੰਤੋਖ ਬਾਬੇ ਨਾਨਕ ਨੂੰ ਰੱਖ ਕੇ ਸਾਡੀ ਜਿੱਤ ਕਰਾਤੀ ਆ। ਹਾਂਜੀ ਹਾਂਜੀ, ਕੀ ਕਹਿਣਾ ਚਾਹੋਗੇ? ਸਾਨੂੰ ਬੜੀ ਖੁਸ਼ੀ ਆਈ, ਜਿੱਤ ਕੇ ਦਿੱਲੀ ਨੂੰ ਜਿੱਤ ਕੇ ਦਿੱਲੀ ਨੂੰ ਅਸੀਂ ਜਿੱਤ ਕੇ ਖੁਸ਼ੀ ਨਾਲ ਘਰ ਆਉਂਦੇ ਚੱਲੇ। ਕਿੰਨੇ ਸਾਲ ਦਿੱਲੀ? ਸਾਨੂੰ ਸਾਲ ਹੀ ਹੋ ਗਏ ਨਾਲ। ਲੱਗਦਾ ਜਿਹੜਾ ਮੋਦੀ ਕਹਿੰਦਾ ਬੈ ਵੀ ਮੈਂ ਜਿਹੜਾ ਕਾਨੂੰਨ ਵਾਪਸ ਨਹੀਂ ਲੈਣੇ, ਜਿਹੜਾ ਕਿੱਲਾ ਗੜਿਆ ਬੈ ਬੈ ਦੀ ਗੱਲ ਸੁਣੋ, 100 ਗੰਢਾਂ ਵੀ ਖਾਲਿਆ, ਤੈਨੂੰ ਕੀ ਗਾਂ ਗੱਲ ਕਰੀਏ।
ਅਸੀਂ ਜਿੱਤ ਗਏ, ਖੁਸ਼ੀਆਂ ਨਾਲ ਘਰ ਚੱਲੇ ਆ। ਮੋਦੀ ਨੂੰ ਹਰਾ ਕੇ ਕੱਢ ਗਏ, ਕੱਢ ਗਏ, ਜਿੱਤ ਗਏ ਖੁਸ਼ੀਆਂ। ਕਿਸਾਨ ਆ ਵੀ ਤੁਸੀਂ ਦੇਖ ਸਕਦੇ ਹੋ ਕਿੰਨੀ ਖੁਸ਼ੀ ਇਹਦੇ ਵਿੱਚ, ਜਿਹੜੇ ਅੱਜ ਵਾਪਸ ਆਏ ਆ। ਪੂਰਾ ਭਰਵਾਂ ਸਵਾਗਤ ਕੀਤਾ ਗਿਆ, ਬੁੱਲਾਂ ਵਰਖਾ ਕੀਤੀ ਗਈ ਹੈ, ਢੋਲ ਢਮੱਕੇ ਡੀਜੇ ਨਾਲ ਸਿਹਰੇ ਨਾਲ ਆਏ ਗਏ ਨੇ, ਅਤੇ ਪੂਰੀ ਖੁਸ਼ੀ ਕੀਤੀ। ਹੁਣ ਲੋਹੜੀ ਦਾ ਤਿਉਹਾਰ ਆ ਰਹਿ ਗਿਆ, ਇਹਨਾਂ ਨੇ ਆਪਣੇ ਘਰ ਵਿੱਚ ਲੋਹੜੀ ਮਨਾਉਣੀ ਆ, ਦੀਵਾਲੀਆਂ ਵਿੱਚ ਦੀਵਾਲੀ ਮਨਾਇਆ ਜਾਵੇਗਾ ਅੱਜ। ਕੈਮਰਾਮੈਨ ਰਿੰਪਲ ਗੋਲੇ ਨਾਲ ਕੁਲਦੀਪ ਸੰਦੀਪਾ, ਸਕਾਈ ਨਿਊਜ਼ ਪੰਜਾਬ, ਤਰਨ ਤਾਰਨ। ਆਈ ਆ ਇਹਨਾਂ ਨੂੰ ਜੀ ਆਇਆ, ਅਤੇ ਸਾਡੀ ਕੌਮ ਦੇ ਹੀਰੋ ਆ ਰਹੇ ਆ, ਅਸੀਂ ਉਹਨਾਂ ਦੇ ਸਵਾਗਤ ਵਾਸਤੇ ਆਏ ਹਾਂ ਜੀ। ਮੈਂ ਤਾਂ ਇਹੀ ਕਹੂੰਗਾ, ਖੁਸ਼ੀ ਬਹੁਤ ਜ਼ਿਆਦਾ, ਇਹ ਖੁਸ਼ੀ ਦਾ ਇਜ਼ਹਾਰ ਹੀ ਨਹੀਂ ਕਰ ਸਕਦੇ। ਆ ਫੁੱਲਾਂ ਦੀਆਂ ਝੋਲੀਆਂ ਭਰੀਆਂ ਵਾ, ਵੇਖੋ ਵੀਰ ਹਾਰ ਲੈ ਕੇ, ਝੰਡੇ ਲੈ ਕੇ, ਉਹਨਾਂ ਦੇ ਸਵਾਗਤ ਵਾਸਤੇ ਕੱਲ੍ਹ ਰਾਤ ਦੇ ਖੜ੍ਹੇ ਹਾਂ। ਕੱਲ੍ਹ ਸਾਰਾ ਦਿਨ ਲੰਘ ਗਿਆ ਵੀ ਉਹ ਆ ਰਹੇ ਆ ਪਿੱਛੋਂ। ਲੋਕ ਹੀ ਇੰਨੀ ਹੀ ਸੇਵਾ ਉਹਨਾਂ ਦੀ ਜਿਹੜੀ ਆ, ਉਹ ਭਗਤ ਲੋਕਾਂ ਨੇ ਬਹੁਤ ਜ਼ਿਆਦਾ ਕੀਤੀ ਆ, ਅਤੇ ਇਹ ਉਹ ਟਾਈਮ 'ਤੇ ਪਹੁੰਚ ਨਹੀਂ ਸਕੇ ਜਿਹੜਾ ਸਾਨੂੰ ਕੱਲ੍ਹ ਟਾਈਮ ਦਿੱਤਾ। ਅਸੀਂ ਕੱਲ੍ਹ ਵੀ ਇਸੇ ਤਰ੍ਹਾਂ ਇਕੱਠੇ ਹੋਏ ਹਾਂ, ਇੱਥੋਂ ਗੇੜੇ ਮਾਰ ਮਾਰ ਕੇ 9 ਵਜੇ ਦੇ ਫਿਰ ਕਰੀਬ ਗਏ ਹਾਂ ਇੱਥੋਂ। ਕੱਲ੍ਹ ਦੇ ਫੁੱਲ ਲਿਆਉਣ ਕੇ ਪਹਿਲਾਂ ਘੇਰੇ ਆ, ਕੁਇੰਟਲ ਫੁੱਲ ਲਿਆਉਂਦੇ ਆ, ਅਤੇ ਲਿਆਉਣ ਕੇ ਉਹ ਬੱਚਿਆਂ ਨੇ ਝੋਲੀਆਂ ਭਰੀਆਂ ਵਾ, ਅਤੇ ਉਹਨਾਂ 'ਤੇ ਵਰਖਾ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ। ਕੀ ਕਹਿਣਾ ਚਾਹੋਗੇ? ਮੈਂ ਸੂਬੇਦਾਰ ਸਾਹਿਬ ਸਿੰਘ, ਪਿੰਡ ਮਾਣੋਚਾਲ, ਪ੍ਰਧਾਨ ਕਿਸਾਨ ਸੰਘਰਸ਼ ਕਮੇਟੀ ਕਵਲਪ੍ਰੀਤ ਸਿੰਘ ਪੰਨੂ ਗਰੁੱਪ, ਮੈਨੂੰ ਇਸ ਮੋਰਚੇ ਦੇ ਸੰਬੰਧ ਵਿੱਚ ਜੋ ਵੀ ਸਾਡੇ ਆਗੂ ਸਾਨੂੰ ਜੋ ਕਾਲ ਉਹਨਾਂ ਦਿੱਤੀ ਆ, ਅਸੀਂ ਆਪਣੇ ਪਿੰਡ ਦੀ ਸੰਗਤ, ਆਪਣੇ ਇਲਾਕੇ ਦੀ ਸੰਗਤ ਨੂੰ ਲੈ ਕੇ ਉਹਨਾਂ ਦਾ ਪੂਰਾ ਪੂਰਾ ਸਾਥ ਦਿੱਤਾ, ਔਰ ਸਾਨੂੰ ਖੁਸ਼ੀ ਹੈ ਇਸ ਚੀਜ਼ ਦੀ। ਅਸੀਂ ਇਸ ਚੀਜ਼ ਦੇ ਉੱਤੇ ਆਪਣਾ ਮਾਣ ਮਹਿਸੂਸ ਕਰਦੇ ਹਾਂ ਕਿ ਸਾਡੇ ਨੇਤਾ ਜੋ ਕਿਸਾਨ ਸੰਘਰਸ਼, ਜੋ ਸੰਯੁਕਤ ਕਿਸਾਨ ਮੋਰਚਾ ਉਹਦੀ ਅਗਵਾਈ ਕਰਦੇ ਰਹੇ ਆ, ਉਹਦੇ ਵਿੱਚ ਮੈਂਬਰ ਰਹੇ ਨੇ, ਔਰ ਉਹਨਾਂ ਦੀ ਬਹੁਤ ਵੱਡੀ ਉਪਲਬਧੀ ਆ ਜਿਨ੍ਹਾਂ ਨੇ ਇੰਨੇ ਵੱਡੇ ਇਕੱਠ ਨੂੰ ਇੱਕ ਸੂਝਬੂਝ ਦੇ ਨਾਲ ਚਲਾਇਆ ਹੈ, ਔਰ ਉਹਨੂੰ ਬਿਲਕੁਲ ਜਿਸ ਤਰ੍ਹਾਂ ਕਹਿੰਦੇ ਆ ਕਿ ਪਰਿਵਾਰ ਦੇ ਵਿੱਚ, ਘਰ ਦੇ ਵਿੱਚ ਚਾਰ ਜੀ ਹੋਣ, ਉਹਨਾਂ ਦੇ ਵਿੱਚ ਵੀ ਲੜਾਈ ਝਗੜਾ ਆਪਸੂਝ ਦੀ ਹੋ ਜਾਂਦਾ, ਪਰ ਇਹਨਾਂ ਨੇ ਇਸ ਪੂਰੇ ਸਮੁੱਚੇ ਮੋਰਚੇ ਨੂੰ ਇੱਕ ਅੱਛੀ ਅਤੇ ਇੱਕ ਸੱਚੀ ਅਗਵਾਈ ਦੇ ਕੇ ਉਹਨੂੰ ਅੱਗੇ ਚਲਾਇਆ ਹੈ, ਔਰ ਜਿੱਤ ਤੱਕ ਪਹੁੰਚਾਇਆ ਹੈ। ਹੁਣ ਅੱਜ ਜੋ ਸਾਡਾ ਮਿਸ਼ਨ ਫਤਿਹ ਹੋ ਕੇ ਜੋ ਸਾਡੀ ਨੇਤਾ, ਸਾਡੇ ਆਗੂ ਜਨ ਆ ਰਹੇ ਨੇ, ਸਾਡੇ ਇਲਾਕੇ ਪੂਰੇ ਮਾਝੇ ਦੀ, ਪੂਰੇ ਤਰਨ ਤਾਰਨ ਡਿਸਟ੍ਰਿਕਟ ਦੀ ਜੋ ਕਮੇਟੀਆਂ ਦੇ ਮੈਂਬਰ, ਜੋ ਸਾਡੇ ਕਿਸਾਨ ਭਰਾ ਨੇ, ਉਹ ਸਭ ਇਕੱਤਰ ਹੋਏ ਨੇ, ਉਹਨਾਂ ਦਾ ਸਵਾਗਤ ਕਰਨ ਵਾਸਤੇ ਉਹਨਾਂ ਦੇ ਹਾਰ ਗਲਾਂ ਦੇ ਵਿੱਚ ਪਾਏ ਜਾਣਗੇ, ਔਰ ਉਹਨਾਂ ਦਾ ਸਵਾਗਤ ਕੀਤਾ ਜਾਊਗਾ, ਜੋ ਕਿ 1 ਸਾਲ ਤੋਂ ਲਗਾਤਾਰ ਮੋਰਚੇ ਦੇ ਵਿੱਚ ਡਟੇ ਹੋਏ ਨੇ, ਔਰ ਉਹਨਾਂ ਨੇ ਜਾਣ ਲੱਗਿਆ ਇਹ ਕਸਮ ਖਾਧੀ ਸੀ ਕਿ ਅਸੀਂ ਆਵਾਂਗੇ ਤਾਂ ਮੋਰਚਾ ਜਿੱਤ ਕੇ ਆਵਾਂਗੇ, ਨਹੀਂ ਤਾਂ ਅਸੀਂ ਘਰ ਨਹੀਂ ਆਵਾਂਗੇ। ਅੱਜ ਉਸ ਆਪਣੀ ਕਸਮ ਨੂੰ ਪੂਰਾ ਕਰਦੇ ਹੋਏ ਮੋਰਚਾ ਜਿੱਤ ਕੇ, ਸੰਘਰਸ਼ ਨੂੰ ਜਿੱਤ ਕੇ, ਜਿੰਨੀਆਂ ਸਾਡੀਆਂ ਕਿਸਾਨੀ ਮੰਗਾਂ ਸੀ ਉਹ ਪੂਰੀਆਂ ਕਰਵਾ ਕੇ ਅੱਜ ਹੁਣ ਆਪਣੇ ਘਰ ਆ ਰਹੇ ਨੇ, ਔਰ ਉਸ ਕਾਫਲੇ ਦਾ, ਉਸ ਕਾਨਵਾਈ ਦਾ ਅਸੀਂ ਸਵਾਗਤ ਕਰਨ ਵਾਸਤੇ ਸਮੂਹ ਸੰਗਤ, ਤਰਨ ਤਾਰਨ ਡਿਸਟ੍ਰਿਕਟ ਔਰ ਮਾਝੇ ਦੀ ਸੰਗਤ ਖੜ੍ਹੇ ਹਾਂ। ਉਹਨਾਂ ਦਾ ਧੰਨਵਾਦ ਕਰਾਂਗੇ, ਉਹਨਾਂ ਦੇ ਉੱਤੇ ਅਸੀਂ, ਮੇਰੇ ਵੀਰ 1 ਕੁਇੰਟਲ ਫੁੱਲ ਲੈ ਕੇ ਆਏ ਹੋਏ ਨੇ, ਉਹ ਲੈ ਕੇ ਅਸੀਂ ਉਹਨਾਂ ਦਾ ਸਵਾਗਤ ਕਰਾਂਗੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਜਿੰਦਾਬਾਦ। ਇਸ ਤਰ੍ਹਾਂ ਕਿਹਾ ਜਾਂਦਾ ਸੀ ਵੀ ਅਸੀਂ ਜਿਹੜੀ ਦੀਵਾਲੀ ਆ, ਕਿਸਾਨ ਆਉਣਗੇ ਤਾਂ ਮਨਾਵਾਂਗੇ, ਕੀ ਅੱਜ ਉਹ ਖੁਸ਼ੀ ਦੀਵਾਲੀ ਵਾਲਾ ਹੋਏਗਾ, ਕੀ ਅੱਜ ਦੀਪਮਾਲਾ ਕੀਤੀ ਜਾਊਗੀ, ਕਿਉਂਕਿ ਆਮ ਜਨਤਾ 'ਚ ਵੀ ਇਹ, ਸੋਸ਼ਲ ਮੀਡੀਆ 'ਤੇ ਵੀ ਇਹ ਸਟੇਟਸ ਪਾਏ ਜਾ ਰਹੇ ਆ ਵੀ ਸਾਡੇ ਕਿਸਾਨ ਵਾਪਸ ਆ ਰਹੇ ਆ, ਅਸੀਂ ਅੱਜ ਦੀਵਾਲੀ ਮਨਾਉਣੀ ਆ, ਅੱਜ ਦੀਪਮਾਲਾ ਕਰਨੀ, ਕਿਉਂਕਿ ਸਾਡੀ ਬੜੀ ਵੱਡੀ ਜਿੱਤ ਕਿਸਾਨ ਇਹ ਪੰਜਾਬੀਆਂ ਦੀ। ਦੇਖੋ ਜੀ, ਇਹ ਬਹੁਤ ਵੱਡੀ ਸਾਡੀ ਜਿੱਤ ਆ, ਇਤਿਹਾਸਿਕ ਜਿੱਤ ਆ। ਇਸ ਜਿਸ ਦਿਨ ਐਲਾਨ ਹੋਇਆ ਸੀ ਕਿ ਸੰਸਦ ਦੇ ਵਿੱਚ ਪਾਸ ਹੋ ਗਿਆ ਸੀ ਕਿ ਕਾਨੂੰਨ ਵਾਪਸ ਲੈ ਲਏ ਗਏ ਆ, ਉਸ ਦਿਨ ਵੀ ਪੰਜਾਬ ਦੇ ਵਿੱਚ ਦੀਪਮਾਲਾ ਕੀਤੀ ਗਈ, ਆਤਿਸ਼ਬਾਜ਼ੀ ਚਲਾਈ ਗਈ। ਅੱਜ ਸਾਡੀ ਸੰਗਤ, ਸਾਡੇ ਆਗੂ ਜਨ, ਸਾਡੇ ਜੋ ਕਨਵੀਨਰ ਨੇ, ਨੇਤਾ, ਉਹ ਪਹੁੰਚੇ ਨੇ, ਅਤੇ ਅੱਜ ਇਹਦੇ ਵਿੱਚ ਕੋਈ ਦੋ ਰਾਏ ਨਹੀਂ ਹੈ ਕਿ ਕਿਸਾਨਾਂ ਦੇ ਘਰਾਂ ਵਿੱਚ ਦੀਪਮਾਲਾ ਨਹੀਂ ਹੋਊਗੀ, ਦੀਪਮਾਲਾ ਵੀ ਹੋਊਗੀ, ਆਤਿਸ਼ਬਾਜ਼ੀ ਵੀ ਚੱਲੂਗੀ, ਅਤੇ ਭੰਗੜੇ ਵੀ ਪੈਣਗੇ। ਹੁਣ ਇੱਥੋਂ ਜਾ ਕੇ ਸਾਡੇ ਗੁਰਦੁਆਰਾ ਸਾਹਿਬ ਪ੍ਰੋਗਰਾਮ ਹੈ, ਉਹਨਾਂ ਨੂੰ ਨਾਲ ਲੈ ਕੇ ਗੁਰਦੁਆਰਾ ਸਾਹਿਬ ਜਾਵਾਂਗੇ, ਉੱਥੇ ਚਾਹ ਪਾਣੀ ਦਾ ਵੀ ਬੰਦੋਬਸਤ ਹੈ,
और रात नूं दीपमाला भी होगी, पंजाब सारे दे विच अज पटाके भी चलनगे। इस अंदोलन विच जिहड़े अपने बाहर बैठे है, जिहड़े पंजाबी बैठे है, उन्हां ने बड़ा वध चढ़ के हिस्सा पाया सी, की कहना चाहोगे, की उन्हां धन्नवाद करना चाहोगे जिहड़े अपने पंजाबी इहदे वसदे आ? बिल्कुल जी, जितने भी साढ़े NRI वीर जां किते भी बैठे पंजाबी वीर आ जिन्हां ने इस संघर्ष दे विच अपना योगदान पाया, असीं उन्हां दे तहे दिलों धन्नवादी हाँ। असीं अपना सर मत्थे ते उन्हां नूं लैंदे आ, असीं उन्हां दा बहुत बहुत धन्नवाद करदे आ। किसान आगू का कहना वा कि 50% जरा अं फतेह जो की जरा सोशल मीडिया वा यदा बड़ा वाद की कहना चाहोगे? देखो जी, अज असी इतें बैठे हाँ, कुछ आदमी है जो उत्थे नाल जिन्हां ने हिस्सा पाया, कुछ जड़े आते घर बैठे आना, जे अगर साडा सोशल मीडिया ना हों तो उतों दिया गतिविधियों का बारे पता ना लगता। वो साडा सोशल मीडिया ही है जो हर जगह के उत्ते उन्होंने हर गतिविधि साढ़े तक पहुँचाया, उन्हों का सब तो अहम योगदान साढ़े सोशल मीडिया का। तुसीं दे सकदे मेरे मगर किसान आगू इत्थे पहुँच चुके ने, उन्हों का स्वागत करने लिए जी किसान जथेबंदियां वा वालों आगू वालों उन्हों का सम्मान किया जा रहा वा, ढोल ढमके नाल आ गए, सेहरे पाए जा रहे ने। सर दिओ जी, थोड़ा पन्नू साहब आ गए ने, पन्नू साहब आए ना, पन्नू साहब आ गए ने, कमल दी प्रिंसिपल पन्नू साहब जिहड़े किसान आगू ने, असीं उहनां वी गलबात करने दी कोशिश कीती, देख सकते मगर किसा फुल्लां दी वर्खा की जा रही आ, उन्हां स्वागत किया जा रहा वा, अते खुशी जाहिर की जा रही आ, अते नाल नाल सेहरे पाए जा रहे आ, बड़ी खुशी आ। अज जिहड़े किसान आगू आ जय जयकार की जा रही है पन्नू साहब की, नाल उन्हें समूह टीम की जेड़े वो इतने पहुंचे आ, टोल प्लाजे उपर किसान आगू वालों भरपूर स्वागत किया जा रहा उन्होंने, असं उन्होंने भी गलबात करने की कोशिश करा, अजय उन्होंने जोड़ा समा वा वो नहीं मिलता पाया क्योंकि किसान आगू जो इन्नी खुशी आ भी उन्होंने हम सेहरे पाए जा रहे हैं।